منگو دعا ماشاءاللہ انج دا نصیب ہووے منگو دعا ماشاءاللہ انج دا نصیب ہووے جد موت آوے سانو جد موت آوے سانو سونا قریب ہووے منگو دعا ماشاءاللہ انج دا نصیب ہووے کی بسم اللہ الرحمن الرحیم السلام علیکم دوستو اور بزرگو دوستو میں تارے سامنے اگلی ویڈیو دے نال حاضر ہاں دوستو تسی دیکھ رہے ہو اے ایک بیج نے اور اے ایک جڑی بوٹی بھی ہے فصل بھی ہے بلکہ اے عام فصل خود کاشت کیتی جاندی ہے کیونکہ کچھ جڑی بوٹیاں ہوندیاں نے وہ خود رو پیدا ہوندیاں نے لیکن ایندی جڑی ہے جڑے بیج نے ایندی فصل جڑی ہے اے آپ کاشت کیتی جاندی ہے تو اے تسی دیکھ رہے ہو اینجی جڑی فصل ہے اس نو بھی سن کیا جاندا ہے اور اے تخم سن اور تخم سنی اس نو کیا جاندا ہے اور اینو فارسی دے لفظ دے وچ لادنا کیا جاندا ہے لادنا لیکن دوستو اے ایک بیج نے اندی فصل جڑی ہے وہ کم از کم پانچ تو چھے تو سات فٹ تک ہو جاندی ہے اور اس دیر جڑا پودا ہوندا ہے یہ بالکل سیدھے جڑے نا وہ ٹہنیاں ہوندیاں نے تے اور بالکل نرم و نازک ہوندیاں نے اور انہاں ٹہنیاں دے اتے جڑا چھلکا ہوندا ہے وہ انہوں مختلف طریقیاں دے نال وہ ٹہنیاں دا چھلکا اتار کے تے اس نوں اس دا وان بنایا جاندا ہے جڑیاں کہ چار پائیاں بنیاں جاندیاں نے ان دی جڑی فصل ہے ان دے اے کمال نے لیکن اے جڑے بیج نے اے دوائیاں دے وچ جڑے نے اے استعمال ہوندے نے اور بہت زیادہ استعمال ہوندے نے اور جڑا کہ اوناں وان بنان دا طریقہ وہ تو ایک علیحدہ چیز ہے لیکن سانوں دی تفصیل لین دی بھی ضرورت نہیں ہے کی کیونکہ سانوں زیادہ اس چیز دی ضرورت ہوندی ہے اے تسی دیکھ رہے ہو کہ اے جڑے بیج نے انہاں دا رنگ ہلکا جا سبزی مائل بھی ہوندا ہے بورا مائل بھی ہوندا ہے تو اور یہی چیزاں اے بیج اے دوائیاں دے استعمال ہوندے نے اور بہت زیادہ استعمال ہوندے نے اور انہاں دا ذائقہ جڑا ہے وہ پھکا ہوندا ہے بالکل اور اس دا مزاج جڑا ہے نا وہ سرد تے خشک اور مزاج جڑا اے بیج نے انہاں دا مزاج جڑا نا اے گرم ہوندا ہے اور جڑی باقی اس دی ٹہنی ہوندی ہے وہ ٹہنی دا مزاج جڑا نا وہ ٹھنڈا ہوندا ہے دیکھو اللہ تعالیٰ دی شان ہے کہ بہت زیادہ چیزاں ایسا نے جنہاں دی پھل دی تاثیر ہور ہوندی ہے پھلاں دی تاثیر ہور ہوندی ہے پتیاں دی تاثیر ہور ہوندی ہے اور تنے دی تاثیر ہور ہوندی ہے اے اللہ سونے دی شان ہے اور اے جڑی فصل ہے ان دے جڑے پھل نے اور اس نوں علیحدہ اس دا ساگ بنا کے بھی استعمال کیتا جاندا ہے جڑا کہ وہ خون نو بند کردا ہے بے شک کہ خون کسے بھی حصے چ ہووے یعنی کہ اس طرح ہی سمجھ لو کہ اگر بلیڈنگ زیادہ آندی ہووے تے اس نو بھی وہ کور کردا ہے اور اس دا جڑا ٹہنیاں دا جڑا اگر کپڑا بنایا جاوے تو وہ بہت ہی بہتر اور یعنی کہ ٹھنڈا ہوندا ہے وہ کپڑا پہنن دے نال تلخی نہیں ہوندی اور اس تو علاوہ
ਇਸਦਾ ਇੱਕ ਬਹੁਤ ਹੀ ਵੱਡਾ ਔਰ ਬਹੁਤ ਹੀ ਜ਼ਬਰਦਸਤ ਫਾਇਦਾ ਹੈ, ਜਿਹੜਾ ਕਿ ਮੇਨ ਫਾਇਦਾ ਮੈਂ ਲੈ ਕੇ ਤੁਹਾਡੀ ਖਿਦਮਤ ਦੇ ਵਿੱਚ ਉਹ ਦੱਸਣ ਦਾ ਜਿਹੜਾ ਮੇਰਾ ਮੇਨ ਮਕਸਦ ਹੈ ਉਹ ਤੁਹਾਡੀ ਖਿਦਮਤ ਦੇ ਵਿੱਚ ਲਿਆਉਣ ਲੱਗਿਆ। ਔਰ ਤੁਸੀਂ ਦੇਖ ਰਹੇ ਹੋ ਇਹ, ਹਾਲਾਂਕਿ ਇਹ ਦੇਖਣ ਨੂੰ ਪਿੰਡ ਥਾਂ ਦੇ ਵਿੱਚ ਜਾਓ ਤਾਂ ਇਹ ਬਿਲਕੁਲ ਇੱਕ ਆਮ ਜਿਹੀ ਚੀਜ਼ ਹੈ, ਲੇਕਿਨ ਇਹ ਸ਼ਹਿਰ ਦੇ ਵਿੱਚ, ਕਿਉਂਕਿ ਇੱਥੇ ਸ਼ਹਿਰ ਦੇ ਵਿੱਚੋਂ ਤਾਂ ਪੰਸਾਰ ਕੋਲੋਂ ਹਰ ਚੀਜ਼ ਮਿਲਣੀ ਹੁੰਦੀ ਹੈ ਪੰਸਾਰ ਦੀ ਦੁਕਾਨ 'ਤੇ, ਔਰ ਇਹ ਬਹੁਤ ਹੀ ਅੱਛੀ ਔਰ ਬੜੀ ਆਲਾ ਚੀਜ਼ ਹੈ। ਔਰ ਇਸ ਬੀਜ ਜਿਹੜੇ ਨੇ ਉਹ ਕਮ ਅਜ਼ ਕਮ ਇੱਕ ਤੋਲਾ ਉਹ ਬੀਜ ਖਰਾਣੇ ਨੇ, ਜਿਹੜੇ ਕਿ ਕਮ ਅਜ਼ ਕਮ ਜਿਸ ਦਿਨ ਹੈਜ਼ ਤੋਂ ਪਾਕ ਹੋਣ, ਮਾਹਵਾਰੀ ਤੋਂ ਪਾਕ ਹੋ ਕੇ ਇਹ ਕਮ ਅਜ਼ ਕਮ ਜਿਹੜਾ ਨਾ ਕਿ 3 ਤੋਂ 5 ਦਿਨ ਇਸਤੇਮਾਲ ਕੀਤੇ ਜਾਣ। ਔਰ ਇਸ ਦੇ ਨਾਲ ਉਹ ਔਰਤ ਜਿਹੜੀ ਹੋਏਗੀ ਉਹ ਬਾਂਝ ਹੋ ਜਾਏਗੀ, ਯਾਨੀ ਕਿ ਉਹ ਬੱਚਾ ਨਹੀਂ ਪੈਦਾ ਕਰ ਸਕੇਗੀ। ਦੇਖੋ ਇੱਕ ਇੰਨੀ ਜ਼ਿਆਦਾ ਜੜੀ ਬੂਟੀਆਂ ਦੇ ਵਿੱਚ ਵੀ ਪਾਵਰ ਹੈ, ਅਤੇ ਇਸ ਦਾ ਬਹੁਤ ਹੀ ਪੁਰਾਣਾ ਇਹ ਪੜ੍ਹਿਆ ਹੋਇਆ ਹੈ ਔਰ ਸਿਆਣਿਆਂ ਦਾ ਇਹ ਅਜ਼ਮਾਇਆ ਹੋਇਆ ਹੈ ਔਰ ਬਹੁਤ ਹੀ ਜ਼ਬਰਦਸਤ ਅਤੇ ਬੜਾ ਆਲਾ ਇਹ ਨੁਸਖਾ ਵੀ ਹੈ, ਇਹ ਟੋਟਕਾ ਵੀ ਹੈ, ਔਰ ਇਹਦਾ ਸਾਈਡ ਇਫੈਕਟ ਵੀ ਕੋਈ ਨਹੀਂ, ਨੁਕਸਾਨ ਵੀ ਕੋਈ ਨਹੀਂ ਕਿਸੇ ਕਿਸਮ ਦਾ ਵੀ। ਬੇਸ਼ੱਕ ਇਹ 2 ਦਿਨ ਦੀ ਜਾਂ 4 ਦਿਨ ਦੀ ਜਾਂ 5 ਦਿਨ ਦੀ ਬਜਾਏ ਅਗਰ ਇੱਕ ਹਫ਼ਤਾ ਵੀ ਇਸਤੇਮਾਲ ਕੀਤਾ ਜਾਵੇ ਤਾਂ ਕੋਈ ਮਸਲਾ ਨਹੀਂ ਹੁੰਦਾ, ਔਰ ਅਗਰ ਇੱਕ ਮਹੀਨੇ ਇਹ ਮਸਲਾ ਹੱਲ ਨਹੀਂ ਹੋਵੇ ਇਹਨੂੰ ਦੂਸਰੇ ਮਹੀਨੇ ਵੀ ਇਸਤੇਮਾਲ ਕੀਤਾ ਜਾ ਸਕਦਾ ਹੈ ਔਰ ਤੀਸਰੇ ਮਹੀਨੇ ਵੀ ਇਸਤੇਮਾਲ ਕੀਤਾ ਜਾ ਸਕਦਾ ਹੈ। ਔਰ ਉਮੀਦ ਹੈ ਕਿ ਇਨਸ਼ਾਅੱਲਾ 3 ਮਹੀਨੇ ਦੇ ਵਿੱਚ ਇਹ ਆਪਣਾ ਕੰਮ ਕਰ ਜਾਏਗਾ ਅਤੇ ਉਸ ਤੋਂ ਬਾਅਦ ਉਹ ਔਰਤ ਜਿਹੜੀ ਹੋਏਗੀ ਉਹ ਪ੍ਰੈਗਨੈਂਟ ਨਹੀਂ ਹੋਏਗੀ। ਔਰ ਇਸ ਤੋਂ ਇਲਾਵਾ ਇਸ ਦਾ ਇੱਕ ਹੋਰ ਟੋਟਕਾ ਮੈਂ ਤੁਹਾਨੂੰ ਦੱਸੀ ਜਾਵਾਂ, ਉਹ ਇਹ ਚੀਜ਼ ਦੇ ਕਿ ਇਸ ਚੀਜ਼ ਦਾ ਤੁਕਸਮਸਿਨੀ ਦਾ ਇਹ ਜਿਹੜਾ ਬੀਜ ਹੈ ਇਹਨੂੰ ਬਿਲਕੁਲ ਬਾਰੀਕ ਪੀਸ ਕੇ ਪਾਊਡਰ ਬਣਾ ਕੇ ਔਰ ਇਸ ਨੂੰ ਅੱਛੀ ਤਰ੍ਹਾਂ ਪਾਣੀ ਵਿੱਚ ਉਬੋਇਲ ਕਰਕੇ ਅਤੇ ਉਸ ਦੇ ਨਾਲ ਅਗਰ ਬੀਬੀਆਂ ਸਿਰ ਧੋਂਦੀਆਂ ਨੇ ਸਿਰ ਧੋਏ ਜਾਣ, ਯਾਨੀ ਕਿ ਵਾਲਾਂ ਦੇ ਵਾਸਤੇ ਵੀ ਇਸਤੇਮਾਲ ਕੀਤਾ ਜਾਵੇ ਤਾਂ ਇਹ ਵਾਲਾਂ ਨੂੰ ਬਿਹਤਰੀਨ ਲੰਬੇ ਔਰ ਨਰਮ ਔਰ ਮੁਲਾਇਮ ਬਣਾਉਂਦਾ ਹੈ, ਯਾਨੀ ਕਿ ਇਹ ਵੀ ਇਹਨਾਂ ਬੀਜਾਂ ਦੇ ਵਿੱਚ ਹੀ ਇਹ ਅਜਜ਼ਾ ਪਾਇਆ ਜਾਂਦਾ ਹੈ, ਯਾਨੀ ਕਿ ਇਹਨਾਂ ਬੀਜਾਂ ਦੇ ਨਾਲ ਹੀ ਇਹ ਵੀ ਫਾਇਦਾ ਜਿਹੜਾ ਨਾ ਉਹ ਹਾਸਲ ਕੀਤਾ ਜਾਂਦਾ ਹੈ। ਦੇਖੋ ਅੱਲਾਹ ਸੋਨੇ ਦੀ ਸ਼ਾਨ ਹੈ ਕਿ ਇੱਕ ਜਿਹੜੀ ਬੂਟੀ ਦੇ ਵਿੱਚ ਅੱਲਾਹ ਤਾਲਾ ਨੇ ਕਿੰਨੇ ਜ਼ਿਆਦਾ ਫਾਇਦੇ ਰੱਖੇ ਨੇ। ਹਾਲਾਂਕਿ ਮੇਰਾ ਮੇਨ ਜਿਹੜਾ ਨਾ ਇਸ ਦੀ ਵੀਡੀਓ ਬਣਾਉਣ ਦਾ ਮਕਸਦ ਜਿਹੜਾ ਕਿ ਮੈਂ ਪਹਿਲੇ ਦੱਸ ਚੁੱਕੀ ਹਾਂ ਕਿ ਔਰਤ ਦੇ ਬਾਂਝ ਹੋਣ ਦਾ ਜਿਹੜਾ ਉਹ ਤੁਹਾਨੂੰ ਇਹ ਸੀ, ਲੇਕਿਨ ਦੇਖੋ ਇੱਕ ਇੱਕ ਜੜੀ ਬੂਟੀ ਵਿੱਚ ਅੱਲਾਹ ਤਾਲਾ ਨੇ ਕਿੰਨੇ ਜ਼ਿਆਦਾ ਫਾਇਦੇ ਰੱਖੇ ਨੇ। ਅਤੇ ਦੋਸਤੋ ਉਮੀਦ ਹੈ ਕਿ ਇਨਸ਼ਾਅੱਲਾ ਇਹ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਵੇਗੀ ਅਤੇ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਇਹ ਅਗਰ ਸ਼ੇਅਰ ਕਰੋਗੇ ਇਹਦੇ ਵਿੱਚ ਵੀ ਸਦਕਾ ਜਾ ਰਿਹਾ ਬਹੁਤ ਜ਼ਿਆਦਾ ਹੈ, ਵੈਸੇ ਤਾਂ ਹਰ ਵੀਡੀਓ ਦੇ ਵਿੱਚ ਹੀ ਹੈ ਲੇਕਿਨ ਇਸ ਦੇ ਅੰਦਰ ਤਾਂ ਬਹੁਤ ਜ਼ਿਆਦਾ ਹੈ। ਅਤੇ ਇਨਸ਼ਾਅੱਲਾ ਅਗਲੀ ਵੀਡੀਓ ਨਾਲ ਫਿਰ ਮਿਲਾਂਗੇ, ਇਜਾਜ਼ਤ, ਅੱਲਾ ਹਾਫਿਜ਼। ਦਰਦਾਂ ਨੇ ਪਾਏ ਗੇ ਰੇ ਸਰਕਾਰ।